Hello, listening friends. Welcome to this broadcast. श्रोता दोस्तों नमस्कार। इस प्रोग्राम ਵਿੱਚ ਆਪ ਦਾ ਸਵਾਗਤ ਹੈ। In the last message, I left you when we were talking about patience and anger. ਪਿਛਲੇ ਪ੍ਰੋਗਰਾਮ ਵਿੱਚ ਮੈਂ ਆਪ ਨਾਲ ਧੀਰਜ ਅਤੇ ਕ੍ਰੋਧ ਬਾਰੇ ਗੱਲ ਕਰ ਰਿਹਾ ਸੀ। In fact, let me remind you that we have been in the midst of a series of messages on the fruit of the Spirit. ਅਸਲ ਵਿੱਚ ਮੈਂ ਆਪ ਨੂੰ ਯਾਦ ਦਿਲਾ ਦਿਆਂ ਕਿ ਅਸੀਂ ਆਤਮਾ ਦੇ ਫਲ ਨਾਲ ਸੰਬੰਧਿਤ ਸੰਦੇਸ਼ਾਂ ਦੀ ਲੜੀ ਦੇ ਅੱਧ ਵਿੱਚ ਪਹੁੰਚ ਚੁੱਕੇ ਹਾਂ। We have discussed love, joy, and peace, and now we are talking about patience. ਪ੍ਰੇਮ, ਆਨੰਦ ਅਤੇ ਸ਼ਾਂਤੀ ਬਾਰੇ ਗੌਰ ਕਰਨ ਤੋਂ ਬਾਅਦ ਹੁਣ ਅਸੀਂ ਧੀਰਜ ਬਾਰੇ ਗੱਲ ਕਰ ਰਹੇ ਹਾਂ। And we talked about repression and suppression. ਅਸੀਂ ਗੁੱਸੇ ਨੂੰ ਛੁਪਾਉਣ ਅਤੇ ਦਬਾਉਣ ਬਾਰੇ ਗੱਲ ਕੀਤੀ ਸੀ। There is a third group of people who are not practicing patience. ਲੋਕਾਂ ਦੀ ਇੱਕ ਤੀਸਰੀ ਟੋਲੀ ਹੈ ਜੋ ਧੀਰਜ ਦਾ ਅਭਿਆਸ ਨਹੀਂ ਕਰ ਰਹੇ। Some of you might be thinking, well, these descriptions are not me. ਹੋ ਸਕਦਾ ਹੈ ਆਪ ਵਿੱਚੋਂ ਕੁਝ ਕੁ ਸੋਚ ਰਹੇ ਹੋਣ ਇਹ ਸਭ ਮੇਰੇ ਬਾਰੇ ਨਹੀਂ ਹੈ। When I get angry, everyone knows it. ਜਦੋਂ ਮੈਂ ਗੁੱਸਾ ਹੁੰਦਾ ਹਾਂ ਤਦ ਇਸ ਨੂੰ ਤਾਂ ਹਰੇਕ ਜਾਣਦਾ ਹੁੰਦਾ ਹੈ। I don't repress or suppress my anger. ਮੈਂ ਤਾਂ ਆਪਣੇ ਗੁੱਸੇ ਨੂੰ ਦਬਾਉਂਦਾ ਜਾਂ ਛੁਪਾਉਂਦਾ ਨਹੀਂ। You might even be proud of your forthrightness. ਹੋ ਸਕਦਾ ਹੈ ਆਪ ਆਪਣੇ ਖੁੱਲ੍ਹ ਕੇ ਗੱਲ ਕਰਨ ਬਾਰੇ ਘਮੰਡ ਕਰਦੇ ਹੋਵੋ। Just as the suppressors of anger are proud of their false self-control. ਠੀਕ ਜਿਸ ਤਰ੍ਹਾਂ ਗੁੱਸਾ ਦਬਾਉਣ ਵਾਲੇ ਆਪਣੇ ਝੂਠੇ ਸਵੈ ਨਿਯੰਤਰਣ ਬਾਰੇ ਗੱਲ ਕਰਦੇ ਹਨ। There is no reason for either person to be proud of their behavior. ਇਹਨਾਂ ਵਿੱਚੋਂ ਕਿਸੇ ਲਈ ਵੀ ਆਪਣੇ ਵਰਤਾਓ ਬਾਰੇ ਘਮੰਡੀ ਹੋਣ ਦਾ ਕੋਈ ਕਾਰਨ ਨਹੀਂ ਹੈ। Because neither is biblical. ਕਿਉਂਕਿ ਇਹਨਾਂ ਵਿੱਚੋਂ ਕੁਝ ਵੀ ਬਾਈਬਲ ਉੱਤੇ ਆਧਾਰਿਤ ਨਹੀਂ ਹੈ। Those who suppress their anger need to learn to develop the fruit of the Spirit. ਉਹ ਜੋ ਆਪਣੇ ਗੁੱਸੇ ਨੂੰ ਛੁਪਾਉਂਦੇ ਹਨ ਉਹਨਾਂ ਨੂੰ ਆਤਮਾ ਦੇ ਫਲ ਦਾ ਵਿਕਾਸ ਕਰਨਾ ਸਿੱਖਣ ਦੀ ਜ਼ਰੂਰਤ ਹੈ। And to develop the fruit of the Spirit of patience is to learn how to develop the proper, godly, biblical expression of your anger. ਅਤੇ ਧੀਰਜ ਵਾਲਾ ਆਤਮਾ ਦੇ ਫਲ ਦਾ ਵਿਕਾਸ ਕਰਨਾ ਇਹ ਸਿੱਖਣਾ ਹੁੰਦਾ ਹੈ ਕਿ ਆਪ ਦੇ ਗੁੱਸੇ ਦਾ ਠੀਕ ਈਸ਼ਵਰੀ ਅਤੇ ਬਾਈਬਲ ਉੱਤੇ ਆਧਾਰਿਤ ਪ੍ਰਗਟਾਵਾ ਕਿਵੇਂ ਕਰੀਦਾ ਹੈ। For the people who express their anger as rage most of the time need to develop the fruit of the Spirit, which is patience. ਉਹਨਾਂ ਲੋਕਾਂ ਲਈ ਜੋ ਜ਼ਿਆਦਾਤਰ ਸਮਾਂ ਕ੍ਰੋਧ ਨੂੰ ਖਿਝ ਵਜੋਂ ਹੀ ਪ੍ਰਗਟ ਕਰਦੇ ਰਹਿੰਦੇ ਹਨ ਉਹਨਾਂ ਨੂੰ ਆਤਮਾ ਦੇ ਫਲ ਦਾ ਵਿਕਾਸ ਕਰਨ ਦੀ ਜ਼ਰੂਰਤ ਹੈ ਜੋ ਕਿ ਧੀਰਜ ਹੈ। They need to learn to be slow to anger. ਉਹਨਾਂ ਨੂੰ ਕ੍ਰੋਧ ਵਿੱਚ ਧੀਮੇ ਹੋਣਾ ਸਿੱਖਣ ਦੀ ਜ਼ਰੂਰਤ ਹੈ। Now that is an incredible balance I personally crave. ਇਹ ਤਾਂ ਇੱਕ ਨਾ ਵਿਸ਼ਵਾਸ ਕੀਤੇ ਜਾਣ ਯੋਗ ਸੰਤੁਲਨ ਹੈ। ਮੈਂ ਨਿੱਜੀ ਤੌਰ ਤੇ ਇਸ ਦੀ ਤੀਬਰ ਇੱਛਾ ਰੱਖਦਾ ਹਾਂ। I heard about an old man who learned this balance in his approach of anger and the expression of it. ਮੈਂ ਇੱਕ ਬਜ਼ੁਰਗ ਮਨੁੱਖ ਬਾਰੇ ਸੁਣਿਆ ਸੀ ਜਿਸ ਨੇ ਕ੍ਰੋਧ ਨਾਲ ਸੰਬੰਧਿਤ ਆਪਣੀ ਪਹੁੰਚ ਅਤੇ ਇਸ ਦੇ ਪ੍ਰਗਟਾਵੇ ਨਾਲ ਸੰਬੰਧਿਤ ਸੰਤੁਲਨ ਨੂੰ ਸਿੱਖਿਆ ਸੀ। He sat in a waiting room of a doctor's office, and most of you have experienced for several hours. ਉਹ ਇੱਕ ਡਾਕਟਰ ਦੇ ਦਫ਼ਤਰ ਵਿੱਚ ਬੈਠਾ ਇੰਤਜ਼ਾਰ ਕਰ ਰਿਹਾ ਸੀ ਅਤੇ ਜਿਸ ਤਰ੍ਹਾਂ ਆਪ ਵਿੱਚੋਂ ਬਹੁਤਿਆਂ ਨੇ ਇਹ ਅਨੁਭਵ ਕਈ ਘੰਟਿਆਂ ਵਧੀ ਕੀਤਾ ਹੀ ਹੁੰਦਾ ਹੈ। Finally, he said to the nurse, ਆਖਰਕਾਰ ਉਸਨੇ ਨਰਸ ਨੂੰ ਆਖਿਆ, I'm going to go home now and die a natural death. ਮੈਂ ਹੁਣ ਘਰ ਜਾ ਕੇ ਇੱਕ ਕੁਦਰਤੀ ਮੌਤ ਮਰਨ ਜਾ ਰਿਹਾ ਹਾਂ। That is a good balance. ਇਹ ਤਾਂ ਇੱਕ ਬਹੁਤ ਅੱਛਾ ਸੰਤੁਲਨ ਹੈ। Parents with young children certainly have to learn this balance. ਉਹ ਮਾਪੇ ਜਿਨ੍ਹਾਂ ਦੇ ਬੱਚੇ ਜਵਾਨ ਹਨ ਸੱਚਮੁੱਚ ਉਹਨਾਂ ਨੂੰ ਇਹ ਸੰਤੁਲਨ ਸਿੱਖਣਾ ਪੈਣਾ ਹੈ। Don't confuse patience as the fruit of the Spirit with false patience or fake endurance. ਧੀਰਜ ਨੂੰ ਆਤਮਾ ਦੇ ਫਲ ਵਜੋਂ ਝੂਠੇ ਧੀਰਜ ਜਾਂ ਨਕਲੀ ਸਹਿਨਸ਼ੀਲਤਾ ਨਾਲ ਮਿਲਾ ਕੇ ਗਲਤ ਧਾਰਨਾ ਨਾ ਰੱਖੋ। There are some people who are just too lazy to respond. ਕੁਝ ਲੋਕ ਇਹੋ ਜਿਹੇ ਹੁੰਦੇ ਹਨ ਜੋ ਜਵਾਬ ਦੇਣ ਲਈ ਬਸ ਬਹੁਤ ਸੁਸਤ ਹੁੰਦੇ ਹਨ। That is not the patience which is the fruit of the Spirit. ਇਹ ਉਹ ਧੀਰਜ ਨਹੀਂ ਹੈ ਜੋ ਆਤਮਾ ਦਾ ਫਲ ਹੈ। Others may be so proud that they will not dignify their attackers with response. ਦੂਸਰੇ ਹੋ ਸਕਦਾ ਹੈ ਕਿ ਇੰਨੇ ਜ਼ਿਆਦਾ ਘਮੰਡੀ ਹੁੰਦੇ ਹਨ ਕਿ ਉਹ ਆਪਣੇ ਹਮ ਲਾਭਾਂ ਨੂੰ ਉੱਤਰ ਦੇਣਾ ਜ਼ਰੂਰੀ ਹੀ ਨਹੀਂ ਸਮਝਦੇ। That is not the patience which is the fruit of the Spirit. ਇਹ ਉਹ ਧੀਰਜ ਨਹੀਂ ਹੈ ਜੋ ਆਤਮਾ ਦਾ ਫਲ ਹੈ। And yet there are others who are just insensitive to criticism.
ਅਤੇ ਫਿਰ ਕੁਝ ਦੂਸਰੇ ਲੋਕ ਹੁੰਦੇ ਹਨ ਜੋ ਆਲੋਚਨਾ ਦੇ ਪ੍ਰਤੀ ਲਾਪਰਵਾਹੀ ਹੁੰਦੇ ਹਨ। That is not the patience which is the fruit of the Spirit. ਇਹ ਉਹ ਧੀਰਜ ਨਹੀਂ ਹੈ ਜੋ ਕਿ ਆਤਮਾ ਦਾ ਫਲ ਹੈ। All of these may come across as long suffering and patience, but in reality they are not. ਇਹ ਸਭ ਹੋ ਸਕਦਾ ਹੈ ਕਿ ਇਹ ਸਭ ਸੰਜਮ ਅਤੇ ਧੀਰਜ ਵਜੋਂ ਲਏ ਜਾਣ, ਪਰ ਅਸਲ ਵਿੱਚ ਉਹ ਇਸ ਤਰ੍ਹਾਂ ਨਹੀਂ ਹਨ। Listen to me, please, very carefully. ਕਿਰਪਾ ਕਰਕੇ ਮੇਰੀ ਗੱਲ ਬਹੁਤ ਧਿਆਨ ਨਾਲ ਸੁਣਨਾ। The source of true long suffering and patience is the Holy Spirit of God. ਸੱਚੇ ਸੰਜਮ ਅਤੇ ਧੀਰਜ ਦਾ ਸਰੋਤ ਪਰਮੇਸ਼ਵਰ ਦਾ ਪਵਿੱਤਰ ਆਤਮਾ ਹੈ। That is why we began by talking about what it means to be spirit-filled. ਇਸੇ ਕਰਕੇ ਅਸੀਂ ਸ਼ੁਰੂਆਤ ਇਸ ਬਾਰੇ ਗੱਲ ਕਰਦਿਆਂ ਕੀਤੀ ਸੀ ਕਿ ਆਤਮਾ ਨਾਲ ਭਰਪੂਰ ਹੋਣ ਦਾ ਅਰਥ ਕੀ ਹੁੰਦਾ ਹੈ। To be filled with the Spirit of God is a daily act. ਪਰਮੇਸ਼ਵਰ ਦੇ ਆਤਮਾ ਨਾਲ ਭਰਪੂਰ ਹੋਣਾ ਹਰ ਰੋਜ਼ ਦਾ ਕਾਰਜ ਹੈ। As you are filled with the Spirit of God on a daily basis, ਜਿਉਂ-ਜਿਉਂ ਆਪ ਹਰ ਰੋਜ਼ ਪਰਮੇਸ਼ਵਰ ਦੇ ਆਤਮਾ ਨਾਲ ਭਰਦੇ ਜਾਂਦੇ ਹੋ, He will produce in you the fruit of the Spirit in your life. ਉਹ ਆਪ ਦੇ ਜੀਵਨ ਅੰਦਰ ਆਤਮਾ ਦਾ ਫਲ ਪੈਦਾ ਕਰੇਗਾ। And the motive of true long suffering and patience is the glory of God. ਸੱਚੇ ਸੰਜਮ ਅਤੇ ਧੀਰਜ ਦਾ ਉਦੇਸ਼ ਪਰਮੇਸ਼ਵਰ ਦੀ ਮਹਿਮਾ ਕਰਨਾ ਹੁੰਦਾ ਹੈ। What really counts is what makes you patient. ਜਿਸ ਦਾ ਅਸਲ ਮਹੱਤਵ ਹੈ ਉਹ ਤਾਂ ਇਹ ਹੈ ਕਿ ਆਪ ਨੂੰ ਧੀਰਜਵਾਨ ਕੀ ਬਣਾਉਂਦਾ ਹੈ। When you are long suffering and patient with those who persecute you because of your faith, you are truly demonstrating the fruit of the Spirit. ਜਦੋਂ ਆਪ ਉਹਨਾਂ ਲੋਕਾਂ ਨਾਲ ਸੰਜਮੀ ਅਤੇ ਧੀਰਜਵਾਨ ਬਣੇ ਰਹਿੰਦੇ ਹੋ ਜੋ ਆਪ ਦੀ ਨੇਚਾ ਦੇ ਕਾਰਨ ਆਪ ਨੂੰ ਸਤਾਉਂਦੇ ਹਨ, ਤਦ ਆਪ ਸੱਚਮੁੱਚ ਆਤਮਾ ਦਾ ਫਲ ਪੈਦਾ ਕਰ ਰਹੇ ਹੋ। When you are long suffering and patient in overcoming temptation, you are truly demonstrating the fruit of the Spirit. ਜਦੋਂ ਆਪ ਪਰਤਾਵੇ ਉੱਤੇ ਫਤਿਹ ਪਾਉਣ ਵਿੱਚ ਸੰਜਮੀ ਅਤੇ ਧੀਰਜਵਾਨ ਹੋ, ਤਦ ਆਪ ਸੱਚਮੁੱਚ ਆਤਮਾ ਦੇ ਫਲ ਦਾ ਪ੍ਰਗਟਾਵਾ ਕਰ ਰਹੇ ਹੋ। When everyone around you trying to take shortcuts and cut corners and take it easy, but you choose the hard work and standing for the truth, you are demonstrating the fruit of the Spirit. ਜਦੋਂ ਹਰੇਕ ਆਪ ਦੇ ਆਸ-ਪਾਸ ਸਭ ਕੁਝ ਸਹਿਜ ਨਾਲ ਲੈ ਕੇ ਛੋਟਾ ਰਸਤਾ ਅਪਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਆਪ ਸੱਚਾਈ ਲਈ ਖੜੇ ਹੁੰਦਿਆਂ ਸਹਿਜ ਨਾਲ ਲੈਣਾ ਚੁਣਦੇ ਹੋ, ਤਦ ਆਪ ਆਤਮਾ ਦਾ ਫਲ ਪ੍ਰਗਟ ਕਰ ਰਹੇ ਹੋ। When you do not see visible rewards and swift justice and you are tempted to give in and give up, ਜਦੋਂ ਆਪ ਨੂੰ ਪ੍ਰਤੱਖ ਫਲ ਅਤੇ ਜਲਦੀ ਨਿਆਂ ਨਜ਼ਰ ਨਹੀਂ ਆਉਂਦਾ ਅਤੇ ਆਪ ਗੁੱਸੇ ਹੋ ਕੇ ਛੱਡ ਜਾਣ ਲਈ ਪਰਤਾਏ ਜਾਂਦੇ ਹੋ, but you persevere and you stand firm, you are exhibiting the fruit of the Spirit. ਪਰ ਆਪ ਸੰਜਮ ਰੱਖਦਿਆਂ ਸਥਿਰ ਖੜੇ ਰਹਿੰਦੇ ਹੋ, ਤਦ ਆਪ ਆਤਮਾ ਦਾ ਫਲ ਪ੍ਰਦਰਸ਼ਿਤ ਕਰ ਰਹੇ ਹੋ। One of the causes for impatience is ignorance. ਉਤਾਵਲੇਪਨ ਦੇ ਕਾਰਨਾਂ ਵਿੱਚੋਂ ਇੱਕ ਕਾਰਨ ਅਗਿਆਨਤਾ ਹੁੰਦਾ ਹੈ। Ignorance, you say? ਅਗਿਆਨਤਾ ਆਪ ਆਖਦੇ ਹੋ? Yes. ਜੀ ਹਾਂ। When your horizon is limited, ਜਦੋਂ ਆਪ ਦਾ ਸੰਤੁਲਨ ਸੀਮਤ ਹੋਵੇ, when your focus is you and your little world, ਜਦੋਂ ਆਪ ਦਾ ਨਜ਼ਰੀਆ ਆਪ ਖੁਦ ਅਤੇ ਆਪ ਦਾ ਛੋਟਾ ਜਿਹਾ ਜਗਤ ਹੁੰਦਾ ਹੈ, when your vision extends no further than the tip of your nose, ਜਦੋਂ ਆਪ ਦੀ ਨਜ਼ਰ ਆਪ ਦੀ ਨੱਕ ਤੋਂ ਜ਼ਰਾ ਵੀ ਅੱਗੇ ਨਹੀਂ ਜਾਂਦੀ, and then you experience frustration, ਅਤੇ ਫਿਰ ਆਪ ਨਿਰਾਸ਼ਾ ਦਾ ਅਨੁਭਵ ਕਰਦੇ ਹੋ, you will be impatient. ਉਦੋਂ ਆਪ ਉਤਾਵਲੇ ਹੋ ਜਾਓਗੇ। And what normally will happen is this. ਅਤੇ ਜੋ ਸਧਾਰਨ ਤੌਰ ਤੇ ਵਾਪਰੇਗਾ ਉਹ ਇਹ ਹੈ, When you don't have and live with eternity in mind, ਜਦੋਂ ਆਪ ਕੋਲ ਨਾ ਹੋਵੇ ਅਤੇ ਆਪ ਅਵਧੀ ਕਾਲ ਨੂੰ ਮਨ ਵਿੱਚ ਵਸਾਉਂਦਿਆਂ ਜਿਉਂਦੇ ਹੋ, whenever you face tough times, you will become angry and enraged. ਜਦੋਂ ਵੀ ਆਪ ਕਠਿਨ ਸਮਿਆਂ ਦਾ ਸਾਹਮਣਾ ਕਰਦੇ ਹੋ, ਆਪ ਕ੍ਰੋਧਿਤ ਹੋ ਕੇ ਖਿਝ ਜਾਓਗੇ। When you cannot see God's big picture, ਜਦੋਂ ਆਪ ਪਰਮੇਸ਼ਵਰ ਦੀ ਵੱਡੀ ਤਸਵੀਰ ਨੂੰ ਨਹੀਂ ਵੇਖ ਸਕਦੇ, every time you face minor crisis, fear and anger will be your normal reaction. ਹਰੇਕ ਵਾਰ ਜਦੋਂ ਵੀ ਆਪ ਛੋਟੇ-ਮੋਟੇ ਸ਼ਸ਼ੋਪੰਜ ਦਾ ਸਾਹਮਣਾ ਕਰਦੇ ਹੋ, ਤਦ ਡਰ ਅਤੇ ਕ੍ਰੋਧ ਆਪ ਦੀ ਆਪ ਪ੍ਰਤੀਕਿਰਿਆ ਹੀ ਹੋਵੇਗੀ। Small children are often impatient and demanding. ਛੋਟੇ ਬੱਚੇ ਅਕਸਰ ਉਤਾਵਲੇ ਅਤੇ ਮੰਗ ਕਰਨ ਵਾਲੇ ਹੀ ਹੁੰਦੇ ਹਨ। Why? ਅਜਿਹਾ ਕਿਉਂ? Because they think that the world revolves around them. ਕਿਉਂਕਿ ਉਹ ਸੋਚਦੇ ਹਨ ਕਿ ਜਗਤ ਉਹਨਾਂ ਦੇ ਆਲੇ-ਦੁਆਲੇ ਘੁੰਮਦਾ ਹੈ। Because they are ignorant of the big picture.
ਕਿਉਂਕਿ ਉਹ ਸੌੜੀ ਤਸਵੀਰ ਤੋਂ ਅਣਜਾਣ ਹਨ, because they are so self-focused. ਕਿਉਂਕਿ ਉਹ ਬਹੁਤ ਸਵੈ ਖਿਆਲੀ ਹਨ। Children can't help it, they have an excuse, ਬੱਚੇ ਇਸ ਤੋਂ ਨਹੀਂ ਬਚ ਸਕਦੇ, ਉਹਨਾਂ ਕੋਲ ਇਸ ਦਾ ਇੱਕ ਬਹਾਨਾ ਹੈ, but not us. ਪਰ ਅਸੀਂ ਨਹੀਂ। It is like the story about the father and the son who were driving 1,000 kilometers on a special fishing trip. ਇਹ ਤਾਂ ਉਸ ਕਹਾਣੀ ਦੀ ਤਰ੍ਹਾਂ ਹੈ ਜਿਸ ਵਿੱਚ ਪੁੱਤਰ ਅਤੇ ਪਿਤਾ ਇੱਕ ਖਾਸ ਮੱਛੀਆਂ ਪਕੜਨ ਦੀ ਮौज ਮਸਤੀ ਲਈ 1000 ਕਿਲੋਮੀਟਰ ਦੂਰ ਗੱਡੀ ਚਲਾਉਂਦਿਆਂ ਜਾ ਰਹੇ ਸਨ। And the son kept on asking, ਅਤੇ ਪੁੱਤਰ ਪਿਤਾ ਕੋਲੋਂ ਵਾਰ-ਵਾਰ ਪੁੱਛ ਰਿਹਾ ਸੀ, how many kilometers we've got left? ਹੋਰ ਕਿੰਨੇ ਕਿਲੋਮੀਟਰ ਬਾਕੀ ਸਫ਼ਰ ਰਹਿ ਗਿਆ ਹੈ? And the father would answer 800 kilometers. ਅਤੇ ਪਿਤਾ ਉੱਤਰ ਦਿੰਦਾ ਸੀ 800 ਕਿਲੋਮੀਟਰ। The boy waits a little while and then he asks again, how many kilometers? ਕੁਝ ਚਿਰ ਇੰਤਜ਼ਾਰ ਕਰਨ ਤੋਂ ਬਾਅਦ ਦੁਬਾਰਾ ਫਿਰ ਪੁੱਤਰ ਪੁੱਛਦਾ, ਹੋਰ ਕਿੰਨੇ ਕਿਲੋਮੀਟਰ? And the father would answer 600 kilometers. ਪਿਤਾ ਉੱਤਰ ਦਿੰਦਾ 600 ਕਿਲੋਮੀਟਰ। And the boy waits a little longer and then he asks again. ਫਿਰ ਲੜਕਾ ਕੁਝ ਹੋਰ ਜ਼ਿਆਦਾ ਇੰਤਜ਼ਾਰ ਕਰਨ ਤੋਂ ਬਾਅਦ ਫਿਰ ਪੁੱਛਦਾ And the father answers 500 kilometers. ਅਤੇ ਪਿਤਾ ਆਖਦਾ 500 ਕਿਲੋਮੀਟਰ। Finally the boy said, ਆਖਰਕਾਰ ਉਸ ਲੜਕੇ ਨੇ ਆਖਿਆ, will we get there before my 6th birthday? ਕੀ ਅਸੀਂ ਮੇਰੇ 6ਵੇਂ ਜਨਮ ਦਿਨ ਤੋਂ ਪਹਿਲਾਂ ਉੱਥੇ ਪਹੁੰਚ ਜਾਵਾਂਗੇ? Ignorance causes impatience. ਅਗਿਆਨਤਾ ਉਤਾਵਲੇਪਨ ਦਾ ਕਾਰਨ ਬਣ ਜਾਂਦੀ ਹੈ। Conversely, faith, knowledge is vital ingredient for patience. ਇਸ ਦੇ ਉਲਟ ਨਿਸ਼ਚਾ ਦਾ ਗਿਆਨ ਧੀਰਜ ਵਾਸਤੇ ਇੱਕ ਪ੍ਰਮੁੱਖ ਚੀਜ਼ ਹੈ। This is not just head knowledge, but knowledge and understanding that permeates all of your life. ਇਹ ਸਿਰਫ ਦਿਮਾਗੀ ਗਿਆਨ ਹੀ ਨਹੀਂ, ਪਰ ਉਹ ਗਿਆਨ ਅਤੇ ਸਮਝ ਜੋ ਆਪ ਦੇ ਸਮੁੱਚੇ ਜੀਵਨ ਦਾ ਵਿਸਤਾਰ ਕਰਦਾ ਹੈ। Christian patience is based upon the absolute unshakable belief that God is sovereign. ਮਸੀਹੀ ਧੀਰਜ ਇਸ ਸੰਪੂਰਨ ਸਥਿਰ ਵਿਸ਼ਵਾਸ ਉੱਤੇ ਆਧਾਰਿਤ ਹੈ ਕਿ ਪਰਮੇਸ਼ਵਰ ਸਰਵਉੱਚ ਹੈ And that he is at work in the lives and on behalf of his children. ਅਤੇ ਇਹ ਕਿ ਪਰਮੇਸ਼ਵਰ ਆਪਣੇ ਬਾਲਕਾਂ ਦੇ ਜੀਵਨਾਂ ਵਿੱਚ ਉਹਨਾਂ ਵਜੋਂ ਕਾਰਜਸ਼ੀਲ ਹੈ। Christian patience stems from the knowledge that they will not be forgotten nor forsaken by the very God to whom they have committed their souls. ਮਸੀਹੀ ਧੀਰਜ ਇਸ ਗਿਆਨ ਤੋਂ ਉਤਪੰਨ ਹੁੰਦਾ ਹੈ ਕਿ ਉਹ ਉਸ ਪਰਮੇਸ਼ਰ ਦੇ ਦੁਆਰਾ ਨਾ ਭੁਲਾਏ ਜਾਣਗੇ ਅਤੇ ਨਿਆਂ ਤਿਆਗੇ ਜਾਣਗੇ ਜਿਸ ਨੂੰ ਉਹਨਾਂ ਨੇ ਆਪਣੀਆਂ ਜਾਨਾਂ ਸਮਰਪਿਤ ਕੀਤੀਆਂ ਹੋਈਆਂ ਹਨ। Christian patience spring from the expectancy that the God who loves them and died for them. ਮਸੀਹੀ ਧੀਰਜ ਇਸ ਆਸ ਤੋਂ ਉਤਪੰਨ ਹੁੰਦਾ ਹੈ ਕਿ ਉਹ ਪਰਮੇਸ਼ਰ ਜੋ ਉਹਨਾਂ ਨਾਲ ਪਿਆਰ ਕਰਦਾ ਹੈ ਅਤੇ ਉਹਨਾਂ ਲਈ ਮੋਇਆ ਸੀ and cares for every detail of their life, ਅਤੇ ਜੋ ਉਹਨਾਂ ਦੇ ਜੀਵਨ ਦੀ ਹਰ ਘਟਨਾ ਵਿੱਚ ਦੇਖਭਾਲ ਕਰਦਾ ਹੈ, is soon coming back to take them home. ਉਹ ਜਲਦੀ ਉਹਨਾਂ ਨੂੰ ਆਪਣੇ ਘਰ ਲਿਜਾਣ ਲਈ ਵਾਪਸ ਆ ਰਿਹਾ ਹੈ। Let me give you a sure formula for impatience. ਮੈਂ ਆਪ ਨੂੰ ਬੇਸਬਰੀ ਦੀ ਇੱਕ ਨਿਸ਼ਚਿਤ ਵਿਧੀ ਦੱਸ ਦੇਵਾਂ। It works for me every time. ਇਹ ਮੇਰੇ ਵਾਸਤੇ ਹਰ ਵਾਰ ਕਾਰਜਸ਼ੀਲ ਹੁੰਦੀ ਹੈ। The more you forget your real home, the more you treat this world as if it is your real home. ਜਿੰਨਾ ਜ਼ਿਆਦਾ ਆਪ ਆਪਣੇ ਅਸਲ ਘਰ ਨੂੰ ਭੁੱਲ ਜਾਂਦੇ ਹੋ, ਉਨਾ ਹੀ ਜ਼ਿਆਦਾ ਆਪ ਇਸ ਜਗਤ ਨੂੰ ਇਸ ਤਰ੍ਹਾਂ ਵਰਤਾਓ ਕਰਦੇ ਹੋ ਜਿਵੇਂ ਕਿ ਇਹ ਆਪ ਦਾ ਅਸਲ ਘਰ ਹੋਵੇ। Then the more impatient you will become with the aggravations of life. ਫਿਰ ਆਪ ਆਪਣੇ ਜੀਵਨ ਦੀਆਂ ਗੰਭੀਰਤਾਵਾਂ ਨਾਲ ਉਨੇ ਹੀ ਜ਼ਿਆਦਾ ਉਤਾਵਲੇ ਹੋ ਜਾਂਦੇ ਹੋ। When something is broken or a costly mistake is made, I often say, but what is that in comparison to eternity in heaven? ਜਦੋਂ ਵੀ ਕੁਝ ਟੁੱਟ ਜਾਵੇ ਜਾਂ ਕੋਈ ਵੱਡੀ ਗਲਤੀ ਕੀਤੀ ਜਾਵੇ, ਤਦ ਮੈਂ ਅਕਸਰ ਆਖਦਾ ਹਾਂ ਕਿ ਸੁਰਗੀ ਅਵਧੀ ਕਾਲ ਦੀ ਤੁਲਨਾ ਵਿੱਚ ਇਹ ਕੀ ਹੈ। But I want to tell you in all honesty, that is the only way for me to develop the fruit of the Spirit. ਪਰ ਮੈਂ ਪੂਰੀ ਇਮਾਨਦਾਰੀ ਨਾਲ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਵਾਸਤੇ ਆਤਮਾ ਦੇ ਫਲ ਦਾ ਵਿਕਾਸ ਕਰਨ ਲਈ ਉਹ ਹੀ ਇੱਕੋ ਇੱਕ ਤਰੀਕਾ ਹੈ। The only thing that works and will work is when you begin to focus on heaven as your real home. ਇੱਕੋ ਇੱਕ ਚੀਜ਼ ਜੋ ਕਾਰਜ ਕਰਦੀ ਹੈ ਅਤੇ ਕਾਰਜ ਕਰੇਗੀ, ਉਹ ਉਦੋਂ ਹੀ ਹੈ ਜਦੋਂ ਆਪ ਸੁਰਗ ਵੱਲ ਆਪਣੇ ਅਸਲੀ ਘਰ ਦੀ ਤਰ੍ਹਾਂ ਤੱਕਣਾ ਆਰੰਭ ਕਰਦੇ ਹੋ। That nothing in this life can be compared to the glory that is awaiting us. ਕਿ ਇਸ ਜੀਵਨ ਵਿੱਚ ਕਿਸੇ ਵੀ ਚੀਜ਼ ਦੀ ਤੁਲਨਾ ਉਸ ਮਹਿਮਾ ਨਾਲ ਨਹੀਂ ਕੀਤੀ ਜਾ ਸਕਦੀ ਜੋ ਸਾਡੀ ਉਡੀਕ ਕਰ ਰਿਹਾ ਹੈ। Believers
who have lost sight of that, they become impatient. ਉਹ ਵਿਸ਼ਵਾਸੀ ਜੋ ਇਸ ਤੋਂ ਆਪਣੀਆਂ ਨਜ਼ਰਾਂ ਪਰੇ ਕਰ ਚੁੱਕੇ ਹਨ ਉਹ ਬੇਸਬਰੇ ਹੋ ਜਾਂਦੇ ਹਨ। That is why they get irritated. ਇਸੇ ਕਰਕੇ ਹੀ ਉਹ ਚਿੜਾਏ ਜਾਂਦੇ ਹਨ। That is why they get aggravated. ਇਸੇ ਕਰਕੇ ਉਹ ਗੰਭੀਰ ਹੋ ਜਾਂਦੇ ਹਨ। Because we have lost sight of our true destiny, that is heaven. ਕਿਉਂਕਿ ਅਸੀਂ ਆਪਣੇ ਅਸਲ ਭਵਿੱਖ ਤੋਂ ਆਪਣੀਆਂ ਨਜ਼ਰਾਂ ਖੋ ਬੈਠੇ ਹਾਂ ਜੋ ਸੁਰਗ ਹੈ। Believers who have lost sight of that become impatient. ਉਹ ਵਿਸ਼ਵਾਸੀ ਜੋ ਇਸ ਤੋਂ ਆਪਣੀਆਂ ਨਜ਼ਰਾਂ ਖੋ ਬੈਠੇ ਹਨ ਉਹ ਬੇਸਬਰੇ ਹੋ ਜਾਂਦੇ ਹਨ। They become irritated. ਉਹ ਚਿੜਾਏ ਜਾਂਦੇ ਹਨ। They become aggravated. ਉਹ ਗੰਭੀਰ ਹੋ ਜਾਂਦੇ ਹਨ। Because they have lost sight of their true destiny, which is heaven. ਕਿਉਂਕਿ ਉਹ ਆਪਣੇ ਅਸਲ ਭਵਿੱਖ ਤੋਂ ਆਪਣੀਆਂ ਨਜ਼ਰਾਂ ਖੋ ਚੁੱਕੇ ਹਨ ਜੋ ਕਿ ਸੁਰਗ ਹੈ। James chapter 5 gives us 3 examples that spares us to patience. ਯਾਕੂਬ ਦੀ ਪੱਤਰੀ ਦਾ 3 ਅਧਿਆਏ ਸਾਨੂੰ 3 ਉਦਾਹਰਣਾਂ ਦਿੰਦਾ ਹੈ ਜੋ ਸਾਨੂੰ ਧੀਰਜ ਲਈ ਜੋਸ਼ੀਲੇ ਬਣਾਉਂਦਾ ਹੈ। First, ਪਹਿਲੀ, he said you must understand the law of farming. ਉਸਨੇ ਆਖਿਆ ਸੀ ਕਿ ਜ਼ਰੂਰੀ ਹੈ ਕਿ ਆਪ ਖੇਤੀ ਦੇ ਨਿਯਮ ਨੂੰ ਸਮਝੋ। James chapter 5 verse 7. ਯਾਕੂਬ ਦੀ ਪੱਤਰੀ 5 ਅਧਿਆਏ ਉਸ ਦੀ 7 ਆਇਤ ਦੇ ਵਚਨ ਸਾਨੂੰ ਇਸ ਤਰ੍ਹਾਂ ਦੱਸਦੇ ਹਨ, ਸੋ ਹੇ ਭਰਾਵੋ ਪ੍ਰਭੂ ਦੇ ਆਉਣ ਤੱਕ ਧੀਰਜ ਕਰੋ। ਵੇਖੋ ਕਿਸਾਨ ਧਰਤੀ ਦੇ ਉੱਤਮ ਫਲ ਦੀ ਉਡੀਕ ਕਰਦਾ ਹੈ ਅਤੇ ਉਹਦੇ ਲਈ ਧੀਰਜ ਕਰਦਾ ਹੈ ਜਿੰਨਾ ਚਿਰ ਉਹਦੇ ਉੱਤੇ ਪਹਿਲੀ ਅਤੇ ਪਿਛਲੀ ਵਰਖਾ ਨਾ ਪਵੇ। If the farmer keeps on digging the seed and see how it's doing, he will never get a harvest. ਜੇਕਰ ਇਹ ਵੇਖਣ ਲਈ ਕਿ ਬੀਜ ਕੀ ਕੁਝ ਕਰ ਰਿਹਾ ਹੈ ਬਾਰ-ਬਾਰ ਕਿਸਾਨ ਬੀਜ ਨੂੰ ਪੁੱਟਦਾ ਰਹੇ ਤਦ ਉਹ ਕਦੇ ਵੀ ਫਸਲ ਪ੍ਰਾਪਤ ਨਹੀਂ ਕਰੇਗਾ। Like a farmer, we must obediently be patient for God's timing. ਕਿਸਾਨ ਦੀ ਤਰ੍ਹਾਂ ਜ਼ਰੂਰੀ ਹੈ ਕਿ ਅਸੀਂ ਆਗਿਆਕਾਰੀ ਹੋ ਕੇ ਪਰਮੇਸ਼ਵਰ ਦੇ ਸਮੇਂ ਲਈ ਧੀਰਜਵਾਨ ਬਣੇ ਰਹੀਏ। The farmer does not confuse waiting with laziness. ਕਿਸਾਨ ਉਡੀਕ ਕਰਨ ਨੂੰ ਸੁਸਤੀ ਨਾਲ ਨਹੀਂ ਜੋੜਦਾ। While he is waiting for the harvest, he is working and repairing the harvest equipment. ਜਦੋਂ ਉਹ ਫਸਲ ਦੀ ਉਡੀਕ ਕਰ ਰਿਹਾ ਹੁੰਦਾ ਹੈ ਤਦ ਉਹ ਖੇਤੀਬਾੜੀ ਦੇ ਔਜ਼ਾਰਾਂ ਦੀ ਮੁਰੰਮਤ ਦਾ ਕਾਰਜ ਕਰ ਰਿਹਾ ਹੁੰਦਾ ਹੈ। Preparing silos. ਕੋਠੜੀਆਂ ਨੂੰ ਤਿਆਰ ਕਰਨਾ, Preparing the barns. ਗੋਦਾਮਾਂ ਨੂੰ ਤਿਆਰ ਕਰਨਾ। The second point James makes is that the righteous do suffer for their righteousness. ਦੂਸਰੀ ਗੱਲ ਯਾਕੂਬ ਇਹ ਦੱਸਦਾ ਹੈ ਕਿ ਧਰਮੀ ਆਪਣੇ ਧਾਰਮਿਕਤਾ ਦੇ ਕਾਰਨ ਕਸ਼ਟ ਉਠਾਉਂਦੇ ਹਨ। Chapter 5 verse 10. ਯਾਕੂਬ ਦੀ ਪੱਤਰੀ 5 ਅਧਿਆਏ ਉਸ ਦੀ 10 ਆਇਤ ਦੇ ਵਚਨ ਹਨ, ਹੇ ਮੇਰੇ ਭਰਾਵੋ ਜਿਹੜੇ ਨਬੀ ਪ੍ਰਭੂ ਦਾ ਨਾਮ ਲੈ ਕੇ ਬੋਲਦੇ ਸਨ ਉਹਨਾਂ ਨੂੰ ਦੁੱਖ ਝੱਲਣ ਦਾ ਅਤੇ ਧੀਰਜ ਕਰਨ ਦਾ ਨਮੂਨਾ ਮੰਨ ਲਓ। There were not only martyrs in the first century, there are martyrs who are suffering today for the sake of Christ. ਸਿਰਫ ਪਹਿਲੀ ਸ਼ਤਾਬਦੀ ਵਿੱਚ ਹੀ ਸ਼ਹੀਦ ਨਹੀਂ ਸਨ, ਇਹੋ ਜਿਹੇ ਸ਼ਹੀਦ ਵੀ ਹਨ ਜੋ ਅੱਜ ਮਸੀਹ ਦੀ ਖਾਤਰ ਦੁੱਖ ਉਠਾ ਰਹੇ ਹਨ। A martyr suffers not because of evil doing, ਇੱਕ ਸ਼ਹੀਦ ਗਲਤ ਕੰਮ ਕਰਨ ਦੇ ਕਾਰਨ ਦੁੱਖ ਨਹੀਂ ਉਠਾਉਂਦਾ, but because the world system hates God and the truth and the followers of Jesus Christ. ਪਰ ਇਸ ਕਰਕੇ ਕਿ ਸੰਸਾਰਿਕ ਢਾਂਚਾ ਪਰਮੇਸ਼ਵਰ, ਸੱਚਾਈ ਅਤੇ ਯੀਸ਼ੂ ਮਸੀਹ ਦੇ ਚੇਲਿਆਂ ਨਾਲ ਨਫ਼ਰਤ ਕਰਦਾ ਹੈ। When you are suffering as a consequence of your sin, ਜਦੋਂ ਆਪ ਆਪਣੇ ਪਾਪ ਦੇ ਸਿੱਟੇ ਵਜੋਂ ਕਸ਼ਟ ਝੱਲ ਰਹੇ ਹੋ, there is no reward for your patience in that case. ਇਸ ਹਾਲਤ ਵਿੱਚ ਤੁਹਾਡੇ ਧੀਰਜ ਲਈ ਕੋਈ ਫਲ ਨਹੀਂ ਹੈ। But when you are patient, when you are suffering injustice and things that are out of your control, God has great reward for your patience. ਪਰ ਜਦੋਂ ਆਪ ਅਨਿਆਂ ਅਤੇ ਉਹਨਾਂ ਚੀਜ਼ਾਂ ਲਈ ਕਸ਼ਟ ਉਠਾਉਂਦੇ ਹੋ ਜੋ ਆਪ ਦੇ ਕਾਬੂ ਤੋਂ ਬਾਹਰ ਹਨ, ਧੀਰਜ ਰੱਖਦੇ ਹੋ ਤਦ ਆਪ ਦੇ ਧੀਰਜ ਲਈ ਪਰਮੇਸ਼ਰ ਕੋਲ ਵੱਡਾ ਫਲ ਹੈ। The third thing that James does is remind us to remember Job. ਤੀਸਰੀ ਗੱਲ ਜੋ ਯਾਕੂਬ ਕਰਦਾ ਹੈ ਉਹ ਹੈ ਸਾਨੂੰ ਅਯੂਬ ਦੀ ਯਾਦ ਦਿਲਾਉਣਾ। James chapter 5 verse 11. ਯਾਕੂਬ ਦੀ ਪੱਤਰੀ 5 ਅਧਿਆਏ ਉਸ ਦੀ 11 ਦੇ ਵਚਨ ਹਨ, ਵੇਖੋ ਅਸੀਂ ਉਹਨਾਂ ਨੂੰ ਧੰਨ ਆਖਦੇ ਹਾਂ ਜਿਨ੍ਹਾਂ ਸਬਰ ਕੀਤਾ। ਤੁਸਾਂ ਅਯੂਬ ਦਾ ਸਬਰ ਸੁਣਿਆ ਹੈ ਅਤੇ ਪ੍ਰਭੂ ਦਾ ਪ੍ਰਯੋਜਨ ਹੈ ਜਾਣਦੇ ਹੋ ਭਈ ਪ੍ਰਭੂ ਵੱਡਾ ਦਰਦੀ ਅਤੇ ਦਿਆਲੂ ਹੈ। Even God seemed to deal unfairly with Job. ਪਰਮੇਸ਼ਵਰ ਵੀ ਅਯੂਬ ਨਾਲ ਅਨਿਆਂਪੂਰਵਕ ਵਰਤਾਓ ਕਰਦਾ ਜਾਪਦਾ ਸੀ। Although we know it was Satan who was at work. ਭਾਵੇਂ ਅਸੀਂ ਜਾਣਦੇ ਹਾਂ ਕਿ ਇਹ ਸ਼ੈਤਾਨ ਹੀ ਕਾਰਜਸ਼ੀਲ ਹੈ ਸੀ, But in fact, Job blamed God.
ਪਰ ਅਸਲ ਵਿੱਚ ਅਯੂਬ ਨੇ ਪਰਮੇਸ਼ਰ ਨੂੰ ਦੋਸ਼ ਦਿੱਤਾ ਸੀ। But James said, remember the great outcome and the joy that follows as the reward for patience. ਪਰ ਯਾਕੂਬ ਨੇ ਆਖਿਆ ਸੀ ਕਿ ਉਸ ਵੱਡੇ ਫਲ ਅਤੇ ਆਨੰਦ ਨੂੰ ਯਾਦ ਕਰੋ ਜੋ ਧੀਰਜ ਦੇ ਫਲ ਵਜੋਂ ਪਿੱਛੋਂ ਆਉਂਦਾ ਹੈ। Look forward to that and you will grow as you cultivate the fruit of patience. ਉਸ ਵੱਲ ਅੱਗੇ ਤੱਕੋ ਅਤੇ ਧੀਰਜ ਦਾ ਫਲ ਪੈਦਾ ਕਰਦੇ ਹੋਇਆਂ ਆਪ ਉન્નਤੀ ਪਾਓਗੇ। Let me remind you again of the patience of God. ਮੈਂ ਆਪ ਨੂੰ ਦੁਬਾਰਾ ਫਿਰ ਪਰਮੇਸ਼ਰ ਦੇ ਧੀਰਜ ਬਾਰੇ ਯਾਦ ਦਿਲਾ ਦੇਵਾਂ। While God is patient, his patience will not remain forever. ਜਦੋਂ ਕਿ ਪਰਮੇਸ਼ਵਰ ਧੀਰਜਵਾਨ ਹੈ ਉਸ ਦਾ ਧੀਰਜ ਹਮੇਸ਼ਾ ਲਈ ਨਹੀਂ ਬਣਿਆ ਰਹੇਗਾ। One day Jesus is coming back to judge the earth. ਇੱਕ ਦਿਨ ਯੀਸ਼ੂ ਜੀ ਧਰਤੀ ਦਾ ਨਿਆਂ ਕਰਨ ਲਈ ਵਾਪਸ ਆ ਰਹੇ ਹਨ। Where will you be? ਆਪ ਉਦੋਂ ਕਿੱਥੇ ਹੋਵੋਗੇ? Today you can give your life to him. ਅੱਜ ਆਪ ਆਪਣਾ ਜੀਵਨ ਉਸ ਨੂੰ ਦੇ ਸਕਦੇ ਹੋ। Today you can accept his salvation and be assured of heaven. ਅੱਜ ਆਪ ਉਸ ਦੀ ਮੁਕਤੀ ਨੂੰ ਕਬੂਲ ਕਰਕੇ ਸੁਰਗ ਦੀ ਨਿਸ਼ਚਿਤਤਾ ਪਾ ਸਕਦੇ ਹੋ। Will you do that even now? ਕੀ ਆਪ ਅਜਿਹਾ ਹੁਣੇ ਹੀ ਕਰੋਗੇ? Until we meet again, I wish you God's richest blessing. ਅਗਲੀ ਮੁਲਾਕਾਤ ਤੱਕ ਮੈਂ ਆਪ ਲਈ ਪਰਮੇਸ਼ਵਰ ਦੀਆਂ ਬਰਕਤਾਂ ਦੀ ਭਰਪੂਰੀ ਦੀ ਖਾਹਿਸ਼ ਕਰਦਾ ਹਾਂ।